सत श्री अकाल प्यारे बच्चों, सिद्धू चकवाला यूट्यूब चैनल पर तुहाडा स्वागत करदा हाँ। अज बच्चों तुहाडे लई मैं स्पैशल वीडियो लैके आया हाँ, जिहड़े बच्चों का एज ग्रुप 3 तो लैके 10 या 11 साल तक का है, क्योंकि यह एक कंप्यूटर का फस्ट मेन टॉपिक है पेंटिंग का। तो हरेक बच्चे का इंट्रस्ट हुंदा कि मैं पेंटिंग करा, ठीक है। तो पेंटिंग करने के लिए आपां तुहानूं दसांगे किहड़े सॉफ्टवेयर च करनी। आपां पहला विंडो ते आर बटन प्रेस करके अपने सामने इदां दा डायलॉग बॉक्स ओपन हो जाएगा। तुसीं इत्थे बच्चो लिखना MS पेंट। अगर तुहाडे कोल भी घर विच कंप्यूटर जां लैपटॉप है, तुसीं MS पेंट लिखना। MS पेंट लिख के ओके नूं क्लिक कर देना। जदों तुहाडे कोल तुसीं ओके क्लिक कर दोगे, बच्चे तुहाडे सामने इस तरह का स्क्रीन का इंटरफेस आऊगा। तुसीं की करना, अगर तुसीं मान लो आपां पहलां हट ड्रा करांगे, अज हट ड्रा करनी है बच्चों। तुसीं पहलां की करना, इहदे विचों लाइन टूल, जदों भी किसी भी टूल ते तुसीं क्लिक करोगे उस टूल का इत्थे नाम आ जांदा। जिवें मैं लाइन ते करसर नूं लैके गया, उपर लिखा आ गया लाइन। जदों ही मैं लाइन नूं क्लिक किया बच्चो, ठीक आ, आ देखो जदों भी तुसीं लाइन ड्रॉ करनी आ, तुसीं की करना बच्चो, शिफ्ट की नूं प्रेस करके रखना। आ देखो, ठीक आ, शिफ्ट की नूं की करके रखना प्रेस। जेकर मैं शिफ्ट की नूं प्रेस नहीं करता, आ शिफ्ट की ना प्रेस की लाइन ड्रॉ की लाइन, तो लाइन बिल्कुल बहुत वधिया स्ट्रेट आ रही है। अगर जेकर मैं शिफ्ट की नूं प्रेस नहीं करता, तो लाइन जिहड़ी आ टेढ़ी जी आऊगी, ड्रॉ हो जूगी, लाइन सही नहीं ड्रॉ होगी, स्ट्रेट नहीं ड्रॉ होगी, ठीक है। इस तरह करके आपां जिहड़ा लाइनस नूं ड्रॉ करना हट दे विच, ठीक है, पेंट दे विच, ठीक है। हुण आपां जिहड़ी नैक्सट लाइन ड्रॉ करनी है, ठीक है, आ देखो मैं शिफ्ट की नूं प्रेस करके रखूँगा। हाँ देखो, शिफ्ट की नूं मैं प्रेस किया। जदों भी कोई भी लाइन ड्रॉ करनी है, शिफ्ट की नूं प्रेस करी रखना, छड़ना नहीं गा। इदा बहुत सारे बच्चों दी क्वेरीज भी होंदियां, इहदे विच उह भी तुहानूं दसांगे, सर रेजर नहीं बिग हो रही, की कारण आ, ठीक है। जिहड़ा हट दे ड्रॉ करनी बच्चे, यह सिंपल ही मैथड आ, कोई ज़्यादा औखा नहीं गा बच्चों के लिए, तो तुसी बहुत आसानी के नाल इहनूं ड्रॉ कर सकते हो, ठीक है। आपां तुहानूं कलर फिल करने भी दसांगे। बस इहदे विच मेन रोल शिफ्ट की का ज़्यादा, ठीक है, बाकी कीस दे नालों, ठीक है। अगर कोई इहदे विचों होर जिवें कोई डोर इनसर्ट करनी है, तां रैक्टेंगुलर शेप लै लो इहदे विचों, ठीक है। रैक्टेंगुलर शेप लै के तुसीं डायरेक्ट जिहड़ी शेप आ इत्थे ड्रॉ कर सकदे हो। कोई होर शेप लैनी, होर शेप लै लो तुसीं, इह तुहाडे ते डिपेंड करदा तुसीं कि शेप लैनी है। अगर डायरेक्ट लाइन टूल की हैल्प दे नाल तुसीं ड्रॉ करना दरवाजा, तो लाइन टूल की हैल्प दे नाल भी तुसीं ड्रॉ कर सकदे हो, इदा जिवें मैं ड्रॉ कर रहा हां। यह कोई औखा टास्क नहीं हैगा, ठीक है। तुहानूं कलर फिल करना भी सिखावांगे इहदे विच। MS पेंट एक बहुत वधिया जिहड़ा एक ड्राइंग वाला सॉफ्टवेयर है, जिहदे विच बच्चे आसानी दे नाल एक फन करदे हुए सीख सकते हैं, ठीक है। एक फन वाली यह एक्टिविटी है, कोई औखी एक्टिविटी नहीं हैगी बच्चों के लिए। यह जिहने कि बच्चों के लिए एक फस्ट स्टैप ही कह सकते हैं, जिहड़े बच्चे आर्ट नाल जुड़े है, ठीक है। बहुत सारे बच्चों का इंट्रस्ट जिहड़ा आर्ट दे विच हुंदा, ते यह बहुत वधिया चीज़ है, ठीक है। आपां तुहानूं दसांगे, आ देखो अगों आपां मैं तुहानूं दस रहा, जिहड़ी आ लाइन हुंदी है लास्ट वाली, इहनूं बड़े ध्यान नाल लाउणा हुंदा। कोई भी बच्चो स्पेस नहीं छड्डना हुंदा इहदे विच, ठीक है बच्चो। आपां इदां जिहड़ी हट बनाउणी आ, ते तुसीं स्क्रीन ते देख रहे हो। हुण कई वार बच्चों नूं पता नहीं हुंदा गा कि सर जिहड़ियां एक्स्ट्रा लाइनस आ असीं किद्दां रेज़ करिए। बच्चो जदों तुसीं इत्थे तुहाडे सामने रेज़र बनी हुई आ, तुसीं इहनूं क्लिक कर देना रेज़र नूं, ठीक आ। जदों ही तुसीं रेज़र नूं क्लिक करोगे, तां इत्थे इह छोटा साइज आ, जदों तुसीं इहनूं इस साइज़ नूं इनक्रीज करना, कंट्रोल प्लस लैफ्ट वाला कंट्रोल बटन प्रेस करना कीबोर्ड तों, ते प्लस वाला साइन आ जिहड़ा कि न्यूमेरिक कीपैड दे उपर हुंदा, ते इदां रेज़र नूं वड्डा कर लेना। छोटा तुसीं माइनस दे साइन नाल करना, देखो प्लस कंट्रोल प्लस नूं प्रेस कीता वड्डी हो गई। हुण जिन्नियां भी एक्स्ट्रा लाइनस आपां नूं आपां की कर देनी इहदे विचों,
ਲੇਟ ਕਰ ਦੇਣੀ ਹੈ, ਠੀਕ ਆ। ਐਕਸਟਰਾ ਜੋ ਸਾਡੇ ਕੋਲ ਲਾਈਨਸ ਆ ਉਹਨੂੰ ਕੀ ਕਰ ਦਾਂਗੇ ਅਸੀਂ, ਰੱਬ ਕਰ ਦਾਂਗੇ ਹੱਟ ਦੇ ਵਿੱਚੋਂ। ਅਤੇ ਤੁਸੀਂ ਇੱਦਾਂ ਬੱਚੋ ਜਿਹੜੀ ਹੱਟ ਆ ਡਰੋਅ ਕਰਨੀ ਆ। ਅਤੇ ਹੁਣ ਅਸੀਂ ਤੁਹਾਨੂੰ ਕਲਰ ਫਿੱਲ ਕਰਨਾ ਵੀ ਦੱਸਾਂਗੇ ਕਿ ਤੁਸੀਂ ਕਲਰ ਕਿੱਦਾਂ ਫਿੱਲ ਕਰਨੇ ਆ, ਠੀਕ ਆ। ਤੁਸੀਂ ਇਹਦੇ ਵਿੱਚੋਂ ਕੀ ਕਰਨਾ ਬੱਚੋ, ਤੁਸੀਂ ਬ੍ਰੱਸ਼ ਟੂਲ ਸਿਲੈਕਟ ਕਰਨਾ ਪਹਿਲਾਂ, ਠੀਕ ਆ। ਹੁਣ ਦੱਸ ਦਿੰਦਾ ਮੈਂ, ਫਿੱਲ ਵਿਦ ਕਲਰ ਟੂਲ ਆ ਗਿਆ, ਇਹਨੂੰ ਕਲਿੱਕ ਕੀਤਾ। ਇਹਦੇ ਵਿੱਚ ਕਲਰ ਸਿਲੈਕਟ ਕਰਨਾ ਕੋਈ ਵੀ, ਜਿਵੇਂ ਮੈਂ ਆਹ ਕਲਰ ਸਿਲੈਕਟ ਕਰ ਲਿਆ। ਜਦੋਂ ਹੀ ਮੈਂ ਕਲਰ ਨੂੰ ਇੱਥੇ ਕਲਿੱਕ ਕਰੂੰਗਾ, ਬ੍ਰੱਸ਼ ਨਹੀਂ ਸਿਲੈਕਟ ਹੋਇਆ ਹਜੇ, ਠੀਕ ਆ। ਮੈਂ ਕਲਰ ਨੂੰ ਸਿਲੈਕਟ ਕੀਤਾ। ਇੱਕ ਚੀਜ਼ ਤੁਸੀਂ ਹੋਰ ਧਿਆਨ ਦੇਣੀ ਆ, ਜਿਹੜਾ ਵੀ ਟੂਲ ਇਹਦੇ ਵਿੱਚੋਂ ਸਿਲੈਕਟ ਕਰਨਾ, ਇੱਕ ਵਾਰ ਕਲਿੱਕ ਕਰੋਗੇ ਉਹ ਸਿਲੈਕਟ ਹੋ ਜੂਗਾ, ਜਦੋਂ ਦੂਜੀ ਵਾਰ ਉਸੇ ਟੂਲ ਨੂੰ ਸਿਲੈਕਟ ਕਰੋਗੇ ਤਾਂ ਉਹ ਡੀ ਸਿਲੈਕਟ ਹੋ ਜੂਗਾ। ਉੱਥੇ ਜਿਹੜਾ ਤੁਸੀਂ ਟੂਲ ਜਿੱਥੋਂ ਚੱਕਣਾ ਉਹ ਟੂਲ ਉੱਥੇ ਹੀ ਤੁਸੀਂ ਦੁਬਾਰਾ ਰੱਖਣਾ ਵੀ ਜ਼ਰੂਰੀ ਹੈ, ਠੀਕ ਆ। ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ, ਮੰਨ ਲਓ ਮੈਂ ਯੈਲੋ ਕਲਰ ਸਿਲੈਕਟ ਕੀਤਾ ਇਹਦੇ ਵਿੱਚੋਂ, ਠੀਕ ਆ, ਇਹਨੂੰ ਯੈਲੋ ਕਲਰ ਕਰਤਾ, ਠੀਕ ਆ। ਅਗਰ ਤੁਹਾਡੀ ਇੱਛਾ ਹੈ ਮੈਂ ਇਹਦੇ ਵਿੱਚ ਬ੍ਰਿਕਸ ਬਣਾਉਣੀ ਆ, ਠੀਕ ਆ, ਹੱਟ ਦੇ ਵਿੱਚ ਬ੍ਰਿਕਸ ਗ੍ਰੀਨ ਕਲਰ ਦੀਆਂ ਬਣਾਉਣੀਆਂ ਜਾਂ ਕਿਸੇ ਵੀ ਕਲਰ ਦੀਆਂ ਬਣਾਉਣੀਆਂ, ਤਾਂ ਤੁਸੀਂ ਇਹਦੇ ਵਿੱਚ ਜਿਹੜੀਆਂ ਬ੍ਰਿਕਸ ਵੀ ਬਣਾ ਸਕਦੇ ਹੋ ਇੱਦਾਂ, ਠੀਕ ਆ। ਸਾਰੇ ਬੱਚੇ ਤੁਸੀਂ ਇੱਦਾਂ ਬਹੁਤ ਵਧੀਆ ਵਰਕ ਕਰ ਸਕਦੇ ਹੋ ਹੱਟ ਦੇ ਵਿੱਚ। ਐਮ ਐਸ ਪੇਂਟਿੰਗ ਜਿਹੜਾ ਬਹੁਤ ਵਧੀਆ ਟੂਲ ਆ ਇਹ, ਜਿਹਦੇ ਵਿੱਚ ਬੱਚੇ ਫਨ ਕਰਦੇ ਹੋਏ ਆਪਣੀ ਜਿਹੜੀ ਐਕਟੀਵਿਟੀ ਜਿਹੜੀ ਕਰ ਸਕਦੇ ਆ, ਇੰਜੋਏ ਕਰਦੇ। ਹਾਂ ਦੇਖੋ, ਫਸਟ ਸੈਕਿੰਡ ਕਲਾਸ ਵਾਲੇ ਜਿਹੜੇ ਬੱਚੇ ਆ ਉਹਨਾਂ ਦੇ ਲਈ ਜਿਹੜੀ ਇਹ ਐਕਟੀਵਿਟੀ ਆ ਬਹੁਤ ਵਧੀਆ ਐਕਟੀਵਿਟੀ ਆ ਇਹ। ਆਹ ਜਿਹੜੀਆਂ ਲਾਈਨਸ ਤਾਂ ਡਰਾ ਹੋ ਰਹੀਆਂ ਕਿਉਂਕਿ ਮੈਂ ਨਾਲ ਨਾਲ ਬੱਚਿਓ ਸ਼ਿਫਟ ਕੀ ਨੂੰ ਪ੍ਰੈਸ ਕੀਤਾ ਹੋਇਆ, ਸ਼ਿਫਟ ਕੀ ਨੂੰ ਪ੍ਰੈਸ ਕਰਨ ਕਰਕੇ ਇਹ ਜਿਹੜੀ ਇਹ ਲਾਈਨਸ ਜਿਹੜੀਆਂ ਸਟ੍ਰੇਟ ਡਰਾ ਹੋ ਰਹੀਆਂ। ਅਗਰ ਤੁਸੀਂ ਸ਼ਿਫਟ ਕੀ ਪ੍ਰੈਸ ਨਹੀਂ ਕਰੋਗੇ ਜਿਹੜੀਆਂ ਲਾਈਨਸ ਸਟ੍ਰੇਟ ਡਰਾ ਨਹੀਂ ਹੋਣਗੀਆਂ। ਇਸ ਚੀਜ਼ ਦਾ ਤੁਸੀਂ ਕੀ ਰੱਖਣਾ, ਧਿਆਨ ਰੱਖਣਾ ਬੱਚਿਓ। ਆਹ ਦੇਖੋ, ਹੱਟ ਦੇ ਉੱਪਰ ਜਿਹੜੀਆਂ ਆਪਾਂ ਬ੍ਰਿਕਸ ਬਣਾ ਤੀਆਂ, ਤੁਸੀਂ ਵੀ ਬਣਾ ਸਕਦੇ ਹੋ ਇੱਦਾਂ, ਠੀਕ ਆ। ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਰਹੀ ਆ, ਇਹਨੂੰ ਐਂਡ ਤੱਕ ਜ਼ਰੂਰ ਵੇਖਦੇ ਰਹੋ, ਠੀਕ ਆ। ਹਾਂ ਦੇਖੋ, ਇਹਦੀ ਹਰੇਕ ਟਾਇਲ ਦਾ ਤੁਸੀਂ ਅਲੱਗ ਕਲਰ ਦੇ ਸਕਦੇ ਹੋ, ਠੀਕ ਆ। ਹਰੇਕ ਟਾਇਲ ਨੂੰ ਇਹਨੂੰ ਅਟਰੈਕਟਿਵ ਲੁੱਕ ਦੇਣ ਦੇ ਲਈ ਹੱਟ ਨੂੰ, ਕੋਈ ਹੋਰ ਕਲਰ ਵੀ ਦੇ ਸਕਦੇ ਹੋ ਵਿੱਚੋਂ ਵਿੱਚੋਂ, ਤੁਸੀਂ ਚੇਂਜ ਕਰ ਸਕਦੇ ਹੋ ਕਲਰ ਤੁਹਾਡੀ ਇੱਛਾ ਹੈ। ਜੇ ਕਿਸੇ ਨੇ ਰੈੱਡ ਕਲਰ ਦੇਣਾ ਰੈੱਡ ਦੇ ਸਕਦੇ ਹੋ, ਠੀਕ ਆ। ਲਾਈਨ ਦਾ ਕਲਰ ਤੁਹਾਡੀ ਇੱਛਾ ਦੇ ਅਨੁਸਾਰ ਹੈ ਜੀ, ਜਿਹੜਾ ਵੀ ਤੁਸੀਂ ਸਿਲੈਕਟ ਕਰੋਗੇ ਉਹੀ ਕਲਰ ਹੋ ਜਾਏਗਾ ਉੱਥੇ। ਜੇ ਮੰਨ ਲਓ ਯੈਲੋ ਸਿਲੈਕਟ ਕੀਤਾ ਯੈਲੋ ਹੋ ਜਾਏਗਾ, ਗ੍ਰੀਨ ਕਰੋਗੇ ਗ੍ਰੀਨ ਹੋ ਜਾਏਗਾ, ਠੀਕ ਆ। ਇਹ ਤੁਹਾਡੀ ਇੱਛਾ ਦੇ ਅਨੁਸਾਰ ਆ, ਜਿਵੇਂ ਕਿ ਮੈਂ ਹੁਣ ਕਰੂੰਗਾ ਬਲੂ ਨੂੰ ਕਲਿੱਕ ਕਲਿੱਕ ਕਰ ਦੂੰਗਾ, ਲਾਈਨ ਬਲੂ ਹੋ ਜੂਗੀ, ਠੀਕ ਆ। ਅਗਰ ਆਪਾਂ ਇਸ ਹੱਟ ਦੇ ਵਿੱਚ ਦੋ ਰੋਸ਼ਨਦਾਨ ਬਣਾਉਣੇ ਆ, ਠੀਕ ਆ, ਆਪਾਂ ਕੋਈ ਵੀ ਸਿਲੈਕਟ ਕਰ ਲਾਂਗੇ ਇਹਦੇ ਵਿੱਚੋਂ, ਠੀਕ ਆ। ਕੋਈ ਓਵਲ ਸ਼ੇਪ ਲੈਣਾ, ਸਰਕਲ ਸ਼ੇਪ ਲੈਣਾ, ਠੀਕ ਆ, ਟ੍ਰੈਂਗਲ ਲੈਣਾ, ਕੋਈ ਵੀ ਚੀਜ਼ਾਂ ਇਹਦਾਂ ਦੀਆਂ ਜਿਹੜੀਆਂ ਇਨਸਰਟ ਕਰ ਸਕਦੇ ਹਾਂ ਆਪਾਂ ਇਹਦੇ ਵਿੱਚ, ਠੀਕ ਆ। ਤੁਹਾਨੂੰ ਦੱਸ ਰਿਹਾ ਮੈਂ, ਜੇਕਰ ਮੈਂ ਹੁਣ ਇਹ ਬੋਕਸ ਨੂੰ ਡਿਲੀਟ ਕਰਨਾ ਚਾਹਾਂ ਵੀ ਮੈਨੂੰ ਨਹੀਂ ਜ਼ਰੂਰਤ, ਮੈਂ ਰੇਜ਼ਰ ਨੂੰ ਕਲਿੱਕ ਕਰੂੰਗਾ, ਰੇਜ਼ਰ ਦਾ ਜਿਹੜਾ ਸਾਈਜ਼ ਆ ਡਿਗ ਕਰੂੰਗਾ ਮੈਂ, ਠੀਕ ਆ, ਅਤੇ ਫਿਰ ਮੈਂ ਇਸ ਬੋਕਸ ਨੂੰ ਡਿਲੀਟ ਕਰ ਦੂੰਗਾ। ਜੇ ਮੈਨੂੰ ਲੱਗੇ ਵੀ ਮੈਨੂੰ ਇਹ ਬੋਕਸ ਚਾਹੀਦਾ ਤਾਂ ਮੈਂ ਹੋਰ ਡਰੋਅ ਕਰ ਸਕਦਾ। ਜੇ ਮੈਂ ਚਾਹੁੰਦਾ ਕਿ ਮੈਂ ਇਸ ਦੇ ਵਿੱਚ ਸਾਰੇ 'ਚ ਇੱਕੋ ਕਲਰ ਫਿੱਲ ਕਰਦੇ ਹਾਂ ਤਾਂ ਮੈਂ ਫਿਰ ਵੀ ਕਲਰ ਟੂਲ 'ਤੇ ਜਾਊਂਗਾ ਅਤੇ ਇਹਦੇ ਵਿੱਚ ਜਿਹੜਾ ਸਿਲੈਕਟ ਕਲਰ ਕਰੂੰਗਾ ਉੱਥੇ ਕਲਰ ਫਿੱਲ ਹੋ ਜੂਗਾ। ਇੱਦਾਂ ਕਰਕੇ ਬੱਚੋ ਤੁਸੀਂ ਵੀ ਜਿਹੜਾ ਹੱਟ ਨੂੰ ਅਟਰੈਕਟਿਵ ਬਣਾ ਸਕਦੇ ਹੋ ਆਪਣੇ ਅਕੋਰਡਿੰਗ ਜਿਹੜੀ ਕਲਰ ਚੋਇਸ ਦੇ ਕੇ। ਜੇ ਮੈਂ ਸੋਚਾਂ ਵੀ ਮੈਂ ਬ੍ਰਿਕਸ ਦੇ ਵਿੱਚ ਕਲਰ ਫਿੱਲ ਕਰਨੇ ਆ, ਅਲੱਗ ਅਲੱਗ ਕਲਰ ਦੇਣੇ ਆ, ਮੈਂ ਮੰਨ ਲਓ ਇਹਦੇ ਵਿੱਚ ਰੈੱਡ ਫਿੱਲ ਕਰਤਾ ਇੱਕ ਇੱਕ ਛੱਡ ਕੇ, ਠੀਕ ਆ। ਆਹ ਦੇਖੋ, ਅਤੇ ਜੇ ਮੈਂ ਸੋਚਾਂ ਵੀ ਮੈਂ ਸੈਂਟਰ ਦੇ ਵਿੱਚ ਕੋਈ ਹੋਰ ਕਲਰ ਦੇਣਾ, ਮੰਨ ਲਓ ਯੈਲੋ ਦੇਣਾ, ਮੰਨ ਲਓ ਵਿੱਚ ਵਿੱਚ ਮੈਂ ਇੱਕ ਯੈਲੋ ਕਲਰ ਦੇਤਾ, ਜੇ ਮੈਂ ਫਸਟ ਯੈਲੋ ਦੇਵਾਂ, ਠੀਕ ਆ, ਅਤੇ ਫਿਰ ਮੈਂ ਹੋਰ ਕਲਰ ਦੇ ਸਕਦਾ ਇਹਦੇ ਵਿਚਕਾਰ ਜਿਹੜੇ ਬੋਕਸ ਖਾਲੀ ਛੱਡੇ ਆ, ਵੀ ਮੈਂ ਕਹਾਂ ਬਲੂ ਦੇ ਦਾਂ। ਇੱਦਾਂ ਕਰਕੇ ਤੁਸੀਂ ਹੱਟ ਨੂੰ ਹੋਰ ਅਟਰੈਕਟਿਵ ਲੁੱਕ ਦੇ ਸਕਦੇ ਹੋ ਬੱਚਿਓ, ਅਤੇ ਇਹ ਵੀਡੀਓ ਤੁਹਾਡੇ ਲਈ ਬਹੁਤ ਬੈਨੀਫਿਸ਼ਲ ਹੈ, ਠੀਕ ਆ। ਜਦੋਂ ਹੀ ਮੈਂ ਕਲਰ ਸਿਲੈਕਟ ਕਰੂੰਗਾ ਕਿ ਜਿਹੜੇ ਕਲਰ 'ਤੇ ਜਾਊਂਗਾ ਉਹ ਇੱਥੋਂ ਕਲਰ ਜਿਹੜਾ ਸਿਲੈਕਟ ਹੋ ਜੂਗਾ। ਦੇਖੋ ਇੱਦਾਂ ਤੁਸੀਂ, ਆ ਦੇਖੋ ਮੈਂ ਉਹਦੇ ਵਿੱਚ ਹੱਟ ਦੇ ਵਿੱਚ ਜਿਹੜੀਆਂ ਉਹ ਬ੍ਰਿਕਸ ਬਣਾਤੀਆਂ, ਦੇਖੋ ਹਰੇਕ ਬ੍ਰਿਕ ਨੂੰ ਮੈਂ ਕਲਰ ਦੇ ਸਕਦਾ। ਬ੍ਰਿਕ ਦਾ ਮਤਲਬ ਬੱਚੋ ਸਮਝਦੇ ਤੁਸੀਂ, ਬ੍ਰਿਕ ਦਾ ਮਤਲਬ ਇੱਟਾਂ, ਇੱਟਾਂ ਦੀ ਮੈਂ ਗੱਲ ਕਰ ਰਿਹਾ, ਦੇਖੋ, ਠੀਕ ਆ। ਜਿਵੇਂ ਹੁਣ ਮੈਂ ਫਿਰੋਜ਼ੀ ਰੰਗ ਦੇ ਰਿਹਾ,
ਤੁਸੀਂ ਇੱਦਾਂ ਇਸ ਚੀਜ਼ ਨੂੰ ਹੋਰ ਅਟਰੈਕਟਿਵ ਲੁੱਕ ਦੇ ਕੇ ਬਹੁਤ ਵਧੀਆ ਬਣਾ ਸਕਦੇ ਹੋ। ਜਿਵੇਂ ਹੁਣ ਮੈਂ ਇੱਥੋਂ ਰੈੱਡ ਦੇ ਤਾ, ਠੀਕ ਆ, ਸੈਂਟਰ 'ਚ ਮੈਂ ਕੋਈ ਹੋਰ ਦੇ ਦੂੰਗਾ ਕਲਰ। ਫੋਰ ਐਗਜ਼ਾਮਪਲ ਮੈਂ ਯੈਲੋ ਸ਼ੇਡ ਕਲਿੱਕ ਕਰ ਲਿਆ। ਅਗਰ ਤੁਹਾਨੂੰ ਲੱਗਦਾ ਹੈ ਕਿ ਮੈਂ ਇਹ ਕਲਰ ਨਹੀਂ ਬਣਾ ਦੇਣਾ ਸੀਗਾ, ਕੋਈ ਹੋਰ ਦੇਣਾ ਸੀਗਾ, ਉਹਦਾ ਕੀ ਹੈ, ਤੁਸੀਂ ਕੰਟਰੋਲ ਜੈੱਡ ਕਰ ਦਿਉ। ਉਹ ਉਸੇ ਤਰ੍ਹਾਂ ਤੁਹਾਡਾ ਜਿਹੜਾ ਜਿੱਥੇ ਤੁਸੀਂ ਕਲਰ ਫਿਲ ਕੀਤਾ ਸੀਗਾ ਉਹ ਬੋਕਸ ਦਾ ਜਿਹੜਾ ਕਲਰ ਚੇਂਜ ਹੋ ਜਾਊਗਾ, ਠੀਕ ਆ। ਇਸ ਤਰ੍ਹਾਂ ਕਰਕੇ ਅਗਰ ਤੁਸੀਂ ਇਸ ਬਣੀ ਹੋਈ ਹੱਟ ਨੂੰ ਬੱਚੋ ਸੇਵ ਕਰਨਾ ਹੈ, ਤੁਸੀਂ ਫਾਈਲ 'ਤੇ ਜਾਣਾ ਹੈ, ਫਾਈਲ 'ਤੇ ਜਾ ਕੇ ਸੇਵ 'ਤੇ ਕਲਿੱਕ ਕਰਨਾ ਹੈ। ਜਦੋਂ ਹੀ ਤੁਸੀਂ ਸੇਵ 'ਤੇ ਕਲਿੱਕ ਕਰੋਗੇ, ਕੰਪਿਊਟਰ ਤੁਹਾਨੂੰ ਪੁੱਛੇਗਾ ਤੁਸੀਂ ਇਸ ਫਾਈਲ ਨੂੰ ਕਿੱਥੇ ਸੇਵ ਕਰਨਾ ਹੈ। ਫੋਰ ਐਗਜ਼ਾਮਪਲ ਮੈਂ ਇਹਨੂੰ ਡੈਸਕਟੋਪ 'ਤੇ ਸੇਵ ਕਰਨਾ ਹੈ, ਤਾਂ ਮੈਂ ਇੱਥੇ ਇਸ ਬੋਕਸ 'ਚ ਜਾ ਕੇ ਫਾਈਲ ਦਾ ਜਿਹੜਾ ਨਾਮ ਲਿਖ ਦੂੰਗਾ। ਫੋਰ ਐਗਜ਼ਾਮਪਲ ਮੈਨੇ 1 2 3 ਲਿਖ ਦੀ ਆ, ਐਂਟਰ ਪ੍ਰੈਸ ਕੀਤਾ, ਇਹਦੀ ਮੇਰੀ ਫਾਈਲ ਆ ਸੇਵ ਹੋ ਗਈ। ਕਿੱਥੋਂ ਪਤਾ ਲੱਗਿਆ, ਕਿਉਂਕਿ ਉੱਪਰ ਜਿਹੜਾ ਮੇਰਾ ਫਾਈਲ ਦਾ ਇੱਥੇ ਟੋਪ 'ਤੇ ਨੇਮ ਆ ਗਿਆ 1 2 3 ਪੇਂਟ, ਠੀਕ ਆ ਬੱਚੋ। ਮੈਨੂੰ ਆਸ ਹੈ ਕਿ ਤੁਹਾਨੂੰ ਇਹ ਜਿਹੜੀ ਵੀਡੀਓ ਤੁਹਾਡੇ ਲਈ ਬਹੁਤ ਫਾਇਦੇਮੰਦ ਰਹੀ ਹੋਏਗੀ। ਅਗਰ ਫਿਰ ਵੀ ਜੇ ਕਿਸੇ ਬੱਚੇ ਨੂੰ ਨਹੀਂ ਸਮਝ ਲੱਗੀ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਸੁਝਾਅ ਦਿਓ, ਮੈਂ ਤੁਹਾਡੇ ਲਈ ਦੁਬਾਰਾ ਟਟੋਰੀਅਲ ਲੈ ਕੇ ਆਊਂਗਾ। ਅਗਰ ਤੁਹਾਨੂੰ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਥੈਂਕ ਯੂ ਵੈਰੀ ਮੱਚ।